ਹਲਕਾ ਫਤਿਹਗੜ੍ਹ ਚੂੜੀਆਂ ਵਿੱਚ ਕੈਬਨਿਟ ਮੰਤਰੀ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੇ 10 ਕਿਲੋਮੀਟਰ ਲਿੰਕ ਸੜਕਾਂ ਅਤੇ 2 ਪੁਲਾਂ ਦਾ ਨੀਂਹ ਪੱਥਰ ਰੱਖਿਆ, ਜਿਸ ਦਾ 3,15,00,000 ਖਰਚਾ ਆਵੇਗਾ। ਇਸ ਮੌਕੇ ਉਹਨਾਂ ਨਾਲ ਇੰਜੀਨੀਅਰ ਬਲਦੇਵ ਸਿੰਘ, ਪੰਜਾਬ ਮੰਡੀ ਬੋਰਡ ਚੇਅਰਮੈਨ ਸਤਿੰਦਰ ਸਿੰਘ ਪਿੰਕਾ, ਚੇਅਰਮੈਨ ਓਂਕਾਰ ਸਿੰਘ ਕਾਸ਼ਤੀਵਾਲ, ਸਿਕੰਦਰ ਸਿੰਘ ਪੀਏ, ਸਰਪੰਚ ਰਣਬੀਰ ਸਿੰਘ ਭਰਤਵਾਲ, ਡਾਕਟਰ ਰੇਸ਼ਮਪਾਲ ਸਿੰਘ ਭੁੱਲਰ, ਕੁਲਵੰਤ ਸਿੰਘ ਲੰਬੜਦਾਰ ਆਦਿ ਹਾਜ਼ਰ ਸਨ। ਫਤਿਹਗੜ੍ਹ ਚੂੜੀਆਂ ਤੋਂ ਮਨਪ੍ਰੀਤ ਸਿੰਘ ਮਨ ਅਤੇ ਦਵਿੰਦਰ ਖਾਲਸਾ ਦੀ ਰਿਪੋਰਟ।